ਕੀਤਾ ਹੋਇਆ। ਇਹਦੇ ਵਾਈਬ੍ਰੇਸ਼ਨ ਪੈਡ ਨਹੀਂ ਲੱਗੇ ਹੋਏ, ਇਹਦੇ ਦੇਖੋ ਲੱਗੇ ਹੋਏ, ਬਿਲਕੁਲ ਸਾਇਲੈਂਟ ਚੱਲਦਾ ਪਿਆ। ਇਹ ਥੋੜੀ ਵਾਈਬ੍ਰੇਸ਼ਨ ਦੀ ਆਵਾਜ਼ ਆ ਸਕਦੀ ਹੈ ਤੇ ਉਹ ਗੈਸ ਲੀਕ ਹੋ ਸਕਦੀ ਹੈ। ਆਪਾਂ ਦੇਖੋ ਇਹਦੇ ਵਿੱਚ ਪੈਡ ਲਾਵਾਂਗੇ ਜੀ। ਦੇਖੋ ਤੁਹਾਡੇ ਕੋਲ ਆ 4 ਬੂਟ ਸਟੈਂਡ ਚਾਰੇ ਪੈਰਾਂ ਦੇ ਥੱਲੇ ਲੱਗ ਜਾਣੇ ਆ, ਵਾਈਬ੍ਰੇਸ਼ਨ ਇਹਦੀ ਕੰਟਰੋਲ ਹੋ ਜਾਣੀ ਹੈ। ਫਿਰ ਦੇਖਿਓ ਇੱਕ ਮਿੰਟ ਲਾ ਕੇ ਦਿਖਾਉਂਦਾ ਤੁਹਾਨੂੰ ਹੁਣੀ। ਦੇਖੋ ਵਾਈਬ੍ਰੇਸ਼ਨ ਪੈਡ ਲੱਗ ਗਏ ਹੈਗੇ ਆ, ਬੈਲੈਂਸ ਵੀ ਸਿੱਧਾ ਹੋ ਗਿਆ ਇਹਨਾਂ ਦਾ। ਹੁਣ ਵਧੀਆ ਚੱਲੂਗਾ ਅਸੀਂ ਇਹ ਜ਼ਰੂਰ ਲਵਾਇਆ ਕਰੋ। ਇਹਦੇ ਨਾਲ ਵਾਈਬ੍ਰੇਸ਼ਨ ਨਾਲ ਗੈਸ ਦੀ ਲੀਕੇਜ ਰੁਕ ਜਾਂਦੀ ਹੈ, ਨਹੀਂ ਤਾਂ ਗੈਸ ਲੀਕ ਹੋ ਜਾਂਦੀ ਹੈ। 300-400 ਦੀ